ਯਾਰ ਕਿਸੇ ਨੂੰ ਮਨਵਾਉਣਾ ਤੇ ਨਬੀ ਦੇ ਥਰੂ ਮਨਵਾਓ ਨਾ, ਸਾਡੇ ਕੋਲ ਨਾ ਮਨਵਾਓ। ਦੋ ਦੋਸਤ ਨੇ, ਛੋਟਾ ਜਿਹਾ ਵਾਕਿਆ ਮੈਂ ਸੁਣਾਉਣਾ। ਇੱਕ ਪਿੰਡ ਦੇ ਨੇ, ਪ੍ਰਾਇਮਰੀ ਨਾਲ ਇਕੱਠੀ ਪੜ੍ਹੀ ਹੈ, ਮਿਡਲ ਮੈਟ੍ਰਿਕ ਐਫ ਏ ਬੀ ਏ, ਇੱਕ ਸੁੰਨੀ ਇੱਕ ਸ਼ੀਆ, ਇੱਕ ਗਿਆਰਵੀਂ ਵਾਲਾ ਇੱਕ ਬਾਰਵੀਂ ਵਾਲਾ, ਇੱਕ ਤਰਾਵੀ ਵਾਲਾ ਇੱਕ ਮਾਤਮ ਵਾਲਾ, ਦੋਸਤੀ ਰਹੀ ਹੈ, ਅਕੀਦਾ ਆਪੋ ਆਪਣਾ, ਮਜ਼ਹਬ ਆਪੋ ਆਪਣਾ। ਦੋਵੇਂ ਜਨਾਬ ਗ੍ਰੈਜੂਏਸ਼ਨ ਕਰਕੇ ਆਰਮੀ 'ਚ ਅਪਲਾਈ ਕੀਤੀ ਹੈ, ਦੋਵੇਂ ਸਿਲੈਕਟ ਹੋ ਗਏ ਨੇ, ਦੋਵੇਂ ਜਨਾਬ ਸਰਵਿਸ ਕਰਦੇ ਕਰਦੇ ਕਰਨਲ ਬਣ ਗਏ ਨੇ, ਦੋਵਾਂ ਦੀ ਪੋਸਟਿੰਗ ਟੈਕਸਲੇ ਹੋ ਗਈ। ਇੱਕ ਨੂੰ ਪਤਾ ਹੈ ਇਹ ਮਾਤਮ ਕਰਦਾ ਹੈ ਪਿੱਟਦਾ ਹੈ, ਦੂਜੇ ਨੂੰ ਪਤਾ ਹੈ ਇਹ ਤਰਾਵੀ ਪੜਦਾ। ਅਕੀਦਾ ਆਪਣਾ ਰਿਹਾ, ਤਲਕ ਰਹੇ। ਮੁਹਰਮ ਸਫ਼ਰ ਮੁਕਿਆ, ਫਰੀ ਨੇ ਇੱਕ ਦੂਜੇ ਨੂੰ, ਫੈਂਕਲੀ ਨੇ, ਇਲਮ ਆ ਗਿਆ, ਸ਼ਹੂਰ ਆ ਗਿਆ, ਗਸਟਡ ਆਫੀਸਰ ਬਣ ਗਏ। ਉਹ ਆਜ਼ਰਾਏ ਮਜ਼ਾਕ ਤਨਜ਼ਨ ਮਜ਼ਾਇਆ ਲੈ ਜਨਾ, ਸੁੰਨੀ ਕਰਨਲ ਸ਼ੀਆ ਕਰਨਲ ਦੋਸਤ ਨੂੰ ਆਖਿਆ, ਉਸ ਆਖਿਆ ਪਿੱਟਾ ਕੁੱਟੀ ਤੂੰ ਹੋ ਗਏ ਫਾਰਗ, ਮੁਹਰਮ ਸਫ਼ਰ ਅਤੇ ਮਿਲਾਦ ਸ਼ਰੀਫ ਦਾ ਮਹੀਨਾ, ਕਦੀ ਕਦੀ ਮਿਲਾਦ ਸ਼ਰੀਫ ਵੀ ਸੁਣ ਲਵਿਆ ਕਰ। ਉਸ ਆਖਿਆ ਸਰ ਜੀ ਹੱਥ ਹੌਲਾ ਰੱਖੋ, ਜਿਹੜਾ ਆਲ ਮੰਨਦਾ ਉਹ ਨਬੀ ਨੂੰ ਨਹੀਂ ਮੰਨਦਾ, ਅਸੀਂ ਮੰਨਣਾ ਲਿਆ ਸਰਕਾਰ, ਕਿੱਥੇ ਮਿਲਾ ਦੋ ਸਖਿਆ ਮਸੀਹ, ਆਓ ਆਓ ਦੋਵੇਂ ਮਿਲਾ ਦੀ ਚਲੇ। ਨਾ ਤਾਂ ਹੋਈਆਂ ਮਿਦ ਅਤੇ ਮੁਸਤਫਾ ਹੋਈ, ਅਲੀਮਾ ਸਾਦੀਆ ਦੇ ਕਿੱਸੇ ਹੋਏ। ਚਲੋ ਉਸ ਵੇਲੇ ਜੁਮੇ ਛੁੱਟੀ ਆਈ, ਅਗਲੇ ਜੁਮੇ ਢੱਕੀ ਵਾਲੇ ਇਮਾਮ ਬਾਰਗਾਏ ਟੈਕਸਲੇ, ਉੱਥੇ ਮਜਲਸ ਹੋਵੇ ਜੁਮੇ ਦੇ ਬਾਅਦ, ਉਸੇ ਲਹਿਜੇ ਨਾਲ ਫਰੈਂਕਰੀ ਫਰੀ ਸ਼ੀਆ ਦੋ ਸੁਨੀ ਕਰਨ ਵਾਕਿਆ, ਉਸ ਅੱਗੇ ਸਾਰੇ ਜਿਨ੍ਹਾਂ ਦੀ ਮਿਲਾਦ ਸੁਣੀ ਜੇ ਉਹਨਾਂ ਦੇ ਪੁੱਤਰਾਂ ਦਾ ਵੀ ਜ਼ਿਕਰ ਸੁਣ ਲਿਆ ਕਰ। ਉਸ ਆਖਿਆ ਅਸੀਂ ਕੋਈ ਆਲ ਦੇ ਮੁਨਕਰ ਨਹੀਂ, ਕਿਹੜਾ ਬੰਦਾ ਹੈ ਕਿਹੜਾ ਸੁਣੀ ਜਿਹੜਾ ਇਮਾਮ ਹਸਨ ਇਮਾਮ ਹੁਸੈਨ ਨੂੰ ਨਹੀਂ ਮੰਨਦਾ, ਅਸੀਂ ਝੋਕੇ ਮੰਨਿਆ ਲਵੈਤ ਨੂੰ, ਤੁਸੀਂ ਫਿਰ ਗੱਲਾਂ ਵਾਲੀਆਂ ਕਰਦੇ ਹੋ, ਕਿੱਥੇ ਚਲੋ ਮਜਲਸ ਚੱਲਿਆ। ਉਹ ਦੋਵੇਂ ਕਰਨਲ ਦੋ ਸਿਵਲ ਕੱਪੜੇ 'ਚ ਆ ਕੇ ਮਜਲਸ 'ਚ ਬੈਠ ਗਏ। ਹਾਏ ਹਾਏ ਵਾਹਿਦ ਹੁਸੈਨ ਦੀ ਸਾਫੇ, ਜਿੱਥੇ ਰਕਸ਼ੇ ਵਾਲਾ ਵੀ ਉੱਥੇ ਹੀ ਬੰਦ ਹੈ, ਪਰਾਡੋ ਵਾਲਾ ਵੀ ਉੱਥੇ ਹੀ ਬੰਦ ਹੈ, ਉਹ ਆ ਕੇ ਬੈਠਾ। ਅੱਗੇ ਕੋਈ ਮੇਰੇ ਜਿਹਾ ਕੰਮ ਇਲਮ ਤਾਲਬੇ ਇਲਮ ਜ਼ਾਕਰ ਇਹ ਹੀ ਪਿਆ ਬਾਤ ਪੜ੍ਹੇ ਜਿਹੜੀ ਮੈਂ ਪੜ੍ਹੀ ਹੈ। 24 ਜ਼ਿਲਹਜ 9 ਹਿਜਰੀ, ਨਜਰਾਨ ਦੇ ਹਿਸਾਈਆਂ ਦੇ ਮੁਕਾਬਲੇ 'ਚ ਸੱਚਿਆਂ ਦੀ ਲੋੜ ਨਬੀ ਨੂੰ ਪਈ ਹੈ, ਭਰੇ ਮਦੀਨੇ 'ਚੋਂ ਸਹਾਬਾ ਦੇ ਬੇਸ਼ੁਮਾਰ ਘਰਾਂ 'ਚੋਂ, ਆਪਣੇ 9 ਜਾਂ 11 ਘਰਾਂ 'ਚੋਂ ਨਬੀ ਨੂੰ ਇੱਕ ਫਰਦ ਵੀ ਨਹੀਂ ਲੱਭਾ, ਅਲੀ ਦਾ ਪੂਰਾ ਵਿਹੜਾ ਨਾਲ ਲੈ ਕੇ ਗਿਆ। ਨਬੀ ਨੂੰ ਸਦੀਕ ਵੀ ਅਲੀ ਦੇ ਵਿਹੜੇ 'ਚੋਂ ਲੱਭੇ ਨੇ, ਸਦੀਕਾ ਵੀ ਅਲੀ ਦੇ ਵਿਹੜੇ 'ਚੋਂ ਲੱਭੇ। ਉਹ ਕਰਨਲ ਕੰਨ ਚਾਹੇ ਉਸ ਕਿ ਕੀ ਪਿਆਰ ਹੈ, ਭਰੇ ਮਦੀਨੇ 'ਚੋਂ ਕੋਈ ਹੋਰ ਵਿਹੜਾ ਨਹੀਂ, ਸਾਰੇ ਉੱਥੇ ਵੀ ਆਣ ਤੇ ਫਿਰ ਵੀ ਨਬੀ ਨਹੀਂ ਲੈ ਗਏ। ਗੱਲ ਉਸ ਅੰਦਰ ਕਰ ਲਈ, ਉਸ ਆਖਿਆ ਜੇ ਮੈਂ ਇਹ ਸ਼ੀਆ ਦੋਸਤ ਕੋਲ ਪੁੱਛਿਆ ਇਸ ਹੋਟਿੰਗ ਸ਼ੁਰੂ ਕਰ ਦੇਣੀ, ਚੇਜ਼ੇ ਕਰਨੇ ਨੇ ਫਰੀ ਆ। ਉਸ ਆਖਿਆ ਮੈਂ ਕਿਸੇ ਆਪਣੇ ਮੌਲਵੀ ਕੋਲ ਪੁੱਛਾਂਗਾ ਇੰਝ ਹੋਇਆ ਤੇ ਇੰਝ ਕਿਉਂ ਹੈ। ਮਜਲਸ ਮੁੱਕੀ, ਨਿਆਜ਼ ਹੋਈ, ਨਿਆਜ਼ ਉਹ ਦੂਜੇ ਮਾਤਮ ਕੀਤਾ ਥੋੜ੍ਹਾ ਜਿਹਾ, ਉਹਨੇ ਕੋਨਾ ਕੀਤਾ, ਚਲੋ ਨਿਆਜ਼ ਜਦ ਖਾ ਕੇ ਤੇ ਵਾਪਸ ਆ ਗਏ। ਇਹ ਆਰਮੀ ਵਾਲਿਆਂ ਦਾ ਕਾਨੂੰਨ ਹੈ ਕਿ ਇਹਨਾਂ ਦੇ ਕੈਂਟ ਦੇ ਅੰਦਰ ਮਸਜਿਦ ਵੀ ਆਪਣੀ ਹੁੰਦੀ ਹੈ, ਇਹਨਾਂ ਦਾ ਮੌਲਵੀ ਵੀ ਆਪਣਾ ਹੀ ਹੁੰਦਾ, ਉਸ ਮੌਲਵੀ ਵੀ ਰੰਗ ਰੋਟੀ ਕੀਤੀ ਹੁੰਦੀ। ਚਲੋ ਜੀ ਉਸ ਪ੍ਰੋਸੈਸ 'ਚੋਂ ਗੁਜ਼ਰੇ ਹੁੰਦਾ ਜੀ, ਹੁਣ ਚੂ ਕੇ ਮੌਲਵੀ ਬਣ ਜਾਂਦਾ, ਪਿੱਛੇ ਫਿਰ ਉਹ ਰੈਂਕ ਵਾਲੇ ਬੰਦੇ ਕਰਨਲ ਜਨਰਲ ਖਲੋਤੇ ਹੁੰਦੇ ਨੇ, ਅਗਲਾ ਮੌਲਵੀ ਉਹ ਫਿਰ ਰੈਂਕ ਦਾ ਤਾਂ ਮਤਹਿਤ ਹੀ ਹੁੰਦਾ। ਉਹ ਫਿਰ ਡਰਦਾ ਨਮਾਜ਼ 'ਚ ਲੰਮੀ ਸੂਰਤ ਵੀ ਨਹੀਂ ਪੜਾਉਂਦਾ ਜੀ, ਮੈਂ ਰਹਿ ਕੇ ਵੇਖਿਆ ਉੱਥੇ, ਮੇਰੇ ਭਾਈ ਆਰਮੀ 'ਚ ਰਹੇ ਨੇ, ਉਹ ਜਲਦੀ ਜਲਦੀ ਮੁਕਾਈ 10 ਤੋਂ 12 ਮਿੰਟਾਂ 'ਚ ਵਾਂਡਾ ਪਰ ਜਾਏ, 20-25 ਮਿੰਟ ਹੋਏ ਨੇ ਤੇ ਪਿੱਛੋਂ ਕਰਨ ਸੋਣਾ, ਉਹ ਕੀ ਪਿਆ ਕਰਨਾ, ਉਹ ਫਿਰ ਲਿਮਿਟਡ ਜਿਹਾ ਵਕਤ ਗਿਣਿਆ ਮਿਲਣ ਮਥੇ ਵਾਇੰਡ ਆਫ, ਚਲੋ ਬਾਈ ਨਮਾਜ਼ ਡਿਊਟੀ 'ਤੇ ਚਲੋ। ਨਮਾਜ਼ ਮੁੱਕੀ, ਇਸ਼ਾ ਦੀ, ਬਾਕੀ ਨਮਾਜ਼ੀ ਨਿਕਲ ਗਏ। ਉਹ ਕਰਨਲ ਜਿਹੜਾ ਮਸਜਿਦ 'ਚ ਗਿਆ ਮਜਲਸ 'ਚ, ਉਸ ਅੱਗੇ ਮੌਲਵੀ ਬੈਠ, ਉਹ ਕਰਨਲ ਏ, ਉਹ ਸਿਪਾਹੀ, ਉਸ ਜੀ ਸਰ ਉਸ ਅੱਗੇ ਬੈਠ ਜਾ। ਜਿਵੇਂ ਮੈਨੂੰ ਨਾ ਗੱਲ ਸੁਣਾਈ ਹੈ, ਕਰਨਲ ਆਪ ਉੱਠ ਕੇ ਨਾ ਕੁੰਡੀ ਲਾ ਦਿੱਤੀ ਮਸਜਿਦ ਦੀ ਅੰਦਰੋਂ। ਉਸ ਅੱਗੇ ਲੈ ਮੌਲਵੀ ਤੂੰ ਅਤੇ ਮੈਂ, ਗੱਲ ਸੱਚੀ ਅਤੇ ਸਿੱਧੀ, ਡੰਡੀ ਨਹੀਂ ਮਾਰਨੀ, ਜਾਣਨਾ ਮੈਂ ਕੌਣ ਹੋ ਸਕਾਂ ਸਰ, ਤੁਸੀਂ ਕਰਨਲ ਸਰ ਹੁਕਮ। ਉਸ ਆਖਿਆ ਮੌਲਵੀ ਇਹ ਕੁਰਾਨ ਹੀ
ਤੇ ਤੇਰੇ ਸਿਰ ਤੇ ਗੱਲ ਸੱਚੀ ਕਰਨੀ ਆ। ਇਹ ਦੀਨੇ ਇਸਲਾਮ ਵਿੱਚ ਕੋਈ ਮੁਬਾਲਾ ਵੀ ਹੋਇਆ ਹੈ? ਉਸ ਆਖਿਆ ਮਜਲਸ ਵਿੱਚ ਗਏ ਆਓ। ਆਏ ਹਾਏ ਹਾਏ, ਮੈਂ ਸਦਕੇ, ਮੈਂ ਸਦਕੇ ਬਾਈ, ਐਸੇ ਵਾਸਤੇ ਆਖੀ ਦਾ ਨਾ ਜਾਇਆ ਕਰੋ। ਪੈ ਗਿਆ ਨਾ ਕੰਮ। ਉਸ ਆਖਿਆ ਹੋਇਆ ਹੈ? ਉਸ ਆਖਿਆ ਜੀ ਹੋਇਆ। ਉਸ ਆਖਿਆ ਅਗਲੀ ਵੀ ਇਸੇ ਸਪੀਡ ਨਾਲ ਸਿੱਧੀ ਸਿੱਧੀ ਦੱਸਣੀ, ਡੰਡੀ ਨਹੀਂ ਮਾਰਨੀ। ਗਏ ਕੌਣ ਕੌਣ ਨੇ? ਉਸ ਆਖਿਆ ਉਹ ਹੀ ਜਿਹੜੇ ਸੋਹਣਾ ਹੈ ਮੱਲੇ ਬਾਈ, ਸਦਕੇ ਆ ਮੈਂ ਤੇਰੇ, ਉਹ ਹੀ। ਤੂੰ ਸਖਿਆ ਮੌਲਵੀ, ਤੂੰ ਸਾਨੂੰ ਕਿਹੜੇ ਕਿਆਰੇ ਲਾਇਆ? ਇਹ ਤੇਰੇ ਕੋਲੋਂ ਸਦੀਕ ਸਦੀਕਾ ਪੁੱਛੀਏ, ਤੂੰ ਦੋਵੇਂ ਜੀ ਕਿਸੇ ਹੋਰ ਹੀ ਘਰੇ ਚੋਂ ਕੱਢ ਲੈਣਾ। ਤੂੰ ਕਿਹੜੇ ਨੰਬਰ ਦੀ ਐਨਕ ਲਾਈ ਹੈ? ਤਿੰਨ ਦਿਸਦੇ ਨੇ, 24 ਜ਼ਿਲਹਜ ਮੁਹੰਮਦ ਮੁਸਤਫਾ ਨੂੰ ਕਿਉਂ ਨਹੀਂ ਦਿਸਿਆ? ਤੂੰ ਸਾਨੂੰ ਕਿਹੜੇ ਕਿਆਰੇ ਲਾਇਆ? ਉਹ ਤੂੰ ਕਿਹੜੇ ਨੰਬਰ ਦੀ ਐਨਕ ਲਾਣਾ? ਹੋ ਸਕਿਆ ਸਰ ਮੈਂ ਹਰ ਮਹੀਨੇ ਟੈਸਟ ਹੁੰਦਾ ਮੇਰੀ, ਠੀਕ ਹੈ ਆਈ ਸਾਈਡ ਤੇ। ਉਹ ਸਕਿਆ ਫਿਰ ਤੂੰ ਸਿੱਧੀ ਕਿਉਂ ਨਹੀਂ ਦੱਸਦਾ? ਇਹ ਦੀਨ ਵਿੱਚ ਇਤਾਤ ਤੇਰੀ ਹੈ ਜਾਂ ਮੁਹੰਮਦ ਮੁਸਤਫਾ ਦੀ? ਔਰ ਐਸੇ ਗੱਲ ਤੇ ਉਹ ਕਰਨਲ ਸ਼ੁਰੂ ਹੋ ਗਿਆ। ਮੂੰ ਸਕਿਆ ਮੈਂ ਨਬੀ ਦਾ ਉਮਤੀ ਹਾਂ, ਤੇਰਾ ਉਮਤੀ ਤੇ ਨਹੀਂ ਹੈ। ਤੂੰ ਕਿਸੇ ਹੋਰ ਹਰ ਪਾਸੇ ਕੱਢ ਲੈਣਾ। ਇਹ ਨਬੀ ਪਾਕ ਨੂੰ 24 ਜ਼ਿਲਹਜ ਕਿਉਂ ਨਹੀਂ ਦਿਸੇ? ਸਦੀਕ ਔਰ ਸਦੀਕਾ ਕਿੱਥੋਂ ਲੈ ਕੇ ਗਏ ਨੇ? ਅਲੀ ਦੇ ਵੇਲੇ ਵਿੱਚ ਬਾਈ ਇੱਕ ਸਲਵਾਦ ਭੇਜੋ ਬੁਲੰਦ ਆਵਾਜ਼ ਨਾਲ, ਅੱਲਾ ਸੱਲਿਆ ਅਲਾ।